من الشيطان الرجيم بسم الله الرحمن الرحيم قال الله تعالى في القرآن المجيد والفرقان الحميد ارجعي إلى ربك راضية مرضية إن الله وملائكته يصلون على النبي يا أيها الذين آمنوا صلوا عليه وسلموا تسليما كريما قديم كريم بارگاہ دے وچ صرف كريم زبان بولے الصلاة والسلام عليك يا سيد يا رسول الله الصلاة والسلام عليك يا سيد يا حبيب الله سارے پڑھ لو الصلاة والسلام عليك يا سيد يا رحمة للعالمين وعلى آلك وأصحابك يا سيد يا خاتم النبيين اللہ رب العزت حمد و ثنا تو بعد رسول اللہ صلی اللہ علیہ والہ وسلم آپ دی بارگاہ بے کس پناہ دے وچ لا تعداد درود و سلام دا نذرانہ پیش کرنے دے بعد سٹیج دی زینت میرے استاد محترم استاد الخطباء سلطان الوائزین حضرت علامہ مولانا حضور سراج کتابت جناب صاحبزادہ حافظ محمد عمران عاصی صاحب دامت برکات ملالیہ اور دیگر علماء کرام سٹیج دی زینت میں لمبی چوڑی تقریر نہیں کراں گا قرآن مجید دی بڑی مشہور آیت پاک پڑھی اویس بھائی نے میرے حکم فرمایا کہ توبہ اور فکر آخر دے چند باتاں عرض کرنی گانے اللہ ارشاد فرما دے ارجعی الی ربی اللہ ارشاد فرما دے لوٹ اپنے رب دی طرف او ازل والے دن اللہ رب العزت نے جدو فرشتیاں حکم دیتا کہ آدم نو سجدہ کرو سارے نے سجدہ کر لیا تے لعین شیطان نے سجدہ نہ کیتا اللہ نے ارشاد فرمایا دفع ہو جا نکل جا میری بارگاہ دے وچوں شیطان نکل تے گیا جاندے ایک عرض کیتی اللہ میں نکال تے دیتا میں ایک سوال کرنا چاہنا ہوں فرمایا بول عرض کردا یا اللہ میں مہلت دے دے میں قیامت تک تیرے بندیاں ورگا لاواں گا پر کہ شیطان نے مہلت لے لی اس سے شیطان نے پھر حضرت آدم علیہ السلام نو بھی پھسلا لیا تے حضرت آدم علیہ السلام جدو دنیا تے آئے نا تے رب دی بارگاہ دے وچ رون دے نے تے دعاواں کر دے نے نقشہ قران وچ عرض کرنا تسی اونچا بولو سبحان اللہ صورت استاداں دی ویکھو تے گل میری تے بولو سبحان اللہ حضرت آدم علیہ السلام دن تے رات دنیا تے آ کے رو دے رہے تے رو کے عرض کر دے نے ربنا ربنا ظلمنا انفسنا وان لم تغفر لنا وترحمنا لنكونن من الخاسرين اللہ دے نبی حضرت آدم علیہ السلام دعا مانگ کر دے نے تو رو کر دے کیتی یا اللہ میرے کولو غلطی ہو گئی میں اپنی جان تے ظلم کر بیٹھا وا عرض کیتی کعبے والے اگر تو مینوں معافی نہ دتی عرض کیتی یا اللہ میں گھٹ اٹھان والیاں دے وچوں ہو جاواں گا حضرت آدم علیہ السلام روندے نے حدیث پاک دے وچ ہوندا ہے صوفیا فرماندے نے حضرت آدم علیہ السلام دی اگ اکھاں دے وچ آنسو جاری ہوندے نے آپ دے آنسواں دے نال اس جنگل دے وچ کنالی وگ پئی آپ دے آنسو پرندے پیندے نے ایک دوسرے نو کہندے نے کڈا میٹھا پانی ہے کڈا میٹھا پانی ہے حضرت آدم علیہ السلام دی اد چیخا نکل جاندیاں نے عرض کردے نے یا اللہ ہن تے معافی دے دے ہن تے پرندے وی مذاق پہ کردے نے یا اللہ ہن تے معافی دے دے آدم علیہ السلام روندے رہ آخر کار ایک دی حضرت آدم علیہ السلام نو خیال آیا عرشاں دے اُتے جڑا نا پڑیا ائی جو دا وسیلہ دے دے اللہ معافی دے دے وے گا اس ویلے عرض کیتی اللہم انی اسالک بحق محمد
ਅੱਜ ਕੀ ਤੀ ਆਲਾ ਉਸ ਨੂੰ ਕਿਸਮਤ ਦਾ ਵਾਸਤਾ ਮਾਫੀ ਦੇ ਮੁਹੰਮਦ ਦਾ ਵਾਸਤਾ ਮਾਫੀ ਦੇ ਦੇ ਜਿਸ ਵੇਲੇ ਦੁਆ ਮੰਗੀ ਮੈਂ ਲੰਬੀ ਗੱਲ ਨਹੀਂ ਕਰਨਾ ਚਾਹੁੰਦਾ ਅੱਲਾ ਨੇ ਦੁਆ ਕਬੂਲ ਕਰ ਲਈ ਹਜ਼ਰਤ ਆਦਮ ਅਲੈ ਸਲਾਮ ਦੀ ਰੱਬ ਦੀ ਬਾਰਗਾਹ ਦੇ ਵਿੱਚ ਰੋਂਦੇ ਅੱਲਾ ਦੇ ਨਬੀ ਹਜ਼ਰਤ ਆਦਮ ਅਲੈ ਸਲਾਮ ਰੱਬ ਦੀ ਬਾਰਗਾਹ ਦੇ ਵਿੱਚ ਰੋਂਦੇ ਰਹਿ ਗਏ ਦੂਸਰਾ ਹਜ਼ਰਤ ਇਦਰੀਸ ਅਲੈ ਸਲਾਮ ਅੱਲਾ ਦੀ ਯਾਦ ਦੇ ਵਿੱਚ ਰੋਂਦੇ ਨੇ ਦਿਨ ਤੇ ਰਾਤ ਆਹੋ ਬਕਾ ਕਰਦੇ ਨੇ ਇੱਕ ਦੇ ਫਰਿਸ਼ਤਾ ਆ ਕੇ ਕਹਿਣ ਲੱਗਾ ਇਦਰੀਸ ਅੱਲਾ ਫਰਮਾ ਰਿਹਾ ਇਦਰੀਸ ਰੋਈ ਇਦਰੀਸ ਰੋਈ ਜਾਗ ਹਜ਼ਰਤ ਇਦਰੀਸ ਅਲੈ ਸਲਾਮ ਅਰਜ਼ ਕਰਦੇ ਨੇ ਯਾ ਅੱਲਾ ਯਾਰ ਤੇ ਯਾਰਾਂ ਨੂੰ ਚੁੱਪ ਕਰਾਉਂਦੇ ਨੇ ਤੇਰਾ ਹੁਕਮ ਆ ਰਿਹਾ ਰੋਈ ਜਾ ਤੂੰ ਰੋਈ ਜਾਗ ਆਵਾਜ਼ ਏ ਇਦਰੀਸ ਜਿਹੜਾ ਮੇਰੀ ਯਾਦ ਚ ਰੋਂਦਾ ਏ ਮੈਨੂੰ ਸੋਹਣਾ ਹੀ ਬੜਾ ਲੱਗਦਾ ਫਿਰ ਉਹੀ ਸ਼ੈਤਾਨ ਜਿਹਨੇ ਮੁਹਲਤ ਮੰਗੀ ਸੀ ਅਰਜ਼ ਕੀਤੀ ਯਾ ਅੱਲਾ ਮੁਹਲਤ ਦੇ ਦੇ ਮੁਹਲਤ ਮਿਲ ਗਈ ਸ਼ੈਤਾਨ ਕਹਿਣ ਲੱਗਾ ਯਾ ਅੱਲਾ ਮੈਂ ਤੇਰੇ ਬੰਦਿਆਂ ਨੂੰ ਪਿਸਲਾਵਾਂਗਾ ਵਰਗਲਾ ਲਵਾਂਗਾ ਨੇਕੀ ਵੱਲ ਆਣ ਹੀ ਨਹੀਂ ਦੇਵਾਂਗਾ ਤੇ ਸ਼ੈਤਾਨ ਕਹਿਣ ਲੱਗਾ ਯਾ ਅੱਲਾ ਕਦੇ ਸਜਿਓ ਆਵਾਂਗਾ ਕਦੇ ਖੱਬਿਓ ਆ ਜਾਵਾਂਗਾ ਕਦੇ ਪਿੱਛੋਂ ਆ ਕੇ ਹਮਲਾ ਕਰਾਂਗਾ ਕਦੇ ਸਾਹਮਣੇ ਆ ਜਾਵਾਂਗਾ ਇਹਨਾਂ ਸੁਣਿਆ ਨਾ ਤੇ ਹਜ਼ਰਤ ਆਦਮ ਅਲੈ ਸਲਾਮ ਕੋਲੋਂ ਬਰਦਾਸ਼ਤ ਨਾ ਹੋਇਆ ਹਜ਼ਰਤ ਆਦਮ ਅਲੈ ਸਲਾਮ ਪਰੇਸ਼ਾਨ ਹੋ ਗਏ ਅੱਲਾ ਨੇ ਫਰਮਾਇਆ ਆਦਮ ਜੀ ਮੌਲਾ ਕਿਉਂ ਪਰੇਸ਼ਾਨ ਹੈ ਤੁਸੀਂ ਦੱਸੋ ਤੁਸੀਂ ਕਿਉਂ ਪਰੇਸ਼ਾਨ ਉੱਚਾ ਬੋਲੋ ਸੁਭਾਨ ਅੱਲਾਹ ਆਦਮ ਕਿਉਂ ਪਰੇਸ਼ਾਨ ਸੁਫੀਆਂ ਫਰਮਾਉਂਦੇ ਨੇ ਅੱਲਾ ਨੇ ਰਿਸ਼ਾਦ ਫਰਮਾਇਆ ਤੂੰ ਪਰੇਸ਼ਾਨ ਹੋ ਪਰੇਸ਼ਾਨ ਕਿਉਂ ਨਾ ਹੋ ਚਾਰੇ ਸਮਤਾ ਤੇ ਸ਼ੈਤਾਨ ਨੇ ਮਲ ਲਈਆਂ ਨੇ ਅੱਲਾ ਨੇ ਇਰਸ਼ਾਦ ਫਰਮਾਇਆ ਆਦਮ ਸਮਤਾ ਚਾਰ ਨਹੀਂ ਛੇ ਆਉਂਦੀਆਂ ਨੇ ਸਮਤਾ ਚਾਰ ਨਹੀਂ ਛੇ ਆਉਂਦੀਆਂ ਨੇ ਅਰਜ਼ ਕੀਤੀ ਅੱਲਾ ਸ਼ੈਤਾਨ ਸੱਜੋਂ ਵੀ ਆਵੇਗਾ ਕਦੇ ਖੱਬਿਓ ਆ ਜਾਵੇਗਾ ਕਦੇ ਸਾਹਮਣੇ ਆਵੇਗਾ ਕਦੇ ਪਿੱਛੋਂ ਆ ਜਾਵੇਗਾ ਮੇਰੀ ਔਲਾਦ ਹਮਲਾ ਕਰੇਗਾ ਅੱਲਾ ਨੇ ਇਰਸ਼ਾਦ ਫਰਮਾਇਆ ਆਦਮ ਕੀ ਹੋਇਆ ਜੇ ਸ਼ੈਤਾਨ ਸੱਜੋ ਆਵੇਗਾ ਸ਼ੈਤਾਨ ਖੱਬਿਓ ਆਵੇਗਾ ਸ਼ੈਤਾਨ ਸਾਹਮਣੇ ਆ ਜਾਵੇਗਾ ਸ਼ੈਤਾਨ ਪਿੱਛੋਂ ਆ ਜਾਵੇਗਾ ਇਹ ਚੋਂ ਪਾਸੋਂ ਹਮਲਾ ਕਰੇਗਾ ਪਰ ਜਦੋਂ ਮੇਰਾ ਬੰਦਾ ਜ਼ਮੀਨ ਤੇ ਸਜਦਾ ਕਰੇਗਾ ਉਦੋਂ ਵੀ ਮਾਫੀ ਦੇਵਾਂਗਾ ਜਦੋਂ ਸਮਾਨ ਵੱਲ ਹੱਥ ਚੁੱਕੇਗਾ ਉਦੋਂ ਵੀ ਮਾਫੀ ਦੇਵਾਂਗਾ ਅਸਮਾਨ ਵੱਲ ਹੱਥ ਚੁੱਕੇਗਾ ਉਦੋਂ ਵੀ ਮਾਫੀ ਜਦੋਂ ਜ਼ਮੀਨ ਤੇ ਸਜਦਾ ਕਰੇਗਾ ਉਦੋਂ ਵੀ ਮਾਫੀ ਦੇਵਾਂਗਾ ਕਾਸ਼ ਤੈਨੂੰ ਤੇ ਮੈਨੂੰ ਰੱਬ ਦੀ ਬਾਰਗਾਹ ਚ ਜਾਣਾ ਨਸੀਬ ਹੋ ਜਾਵੇ ਉਹ ਤੁਹਾਡਾ ਤੇ ਮੇਰਾ ਕਰੀਮ ਰੱਬ ਕੁਰਾਨ ਨੇ ਫਰਮਾਇਆ ਯਾ ਅਯੂਹ ਅਲ ਇਨਸਾਨ ਮਾ ਕਰਦਾ ਕਬੀ ਰੱਬ ਦੀ ਕਲ ਕਰੀਮ ਹੈ ਇਨਸਾਨ ਤੂੰ ਕਿਉਂ ਭੁੱਲ ਗਿਆ ਤੇਰਾ ਰੱਬ ਤੇ ਬੜਾ ਕਰੀਬ ਤੂੰ ਕਿਉਂ ਭੁੱਲ ਗਿਆ ਤੇਰਾ ਰੱਬ ਬੜਾ ਕਰੀਬ ਅੱਲਾ ਇਰਸ਼ਾਦ ਫਰਮਾ ਰਿਹਾ ਲੋਟਾ ਮੇਰੇ ਬੰਦਿਆ ਵਾਪਸ ਆ ਜਾ ਕੀ ਹੋਇਆ ਤੇਰੇ ਕੋਲ ਗਲਤੀਆਂ ਹੋ ਗਈਆਂ ਤੇਰਾ ਰੱਬ ਤੈਨੂੰ ਕੁਝ ਨਹੀਂ ਆਖੇਗਾ ਵਾਪਸ ਆ ਜਾ ਤੂੰ ਤੇ ਮੈਂ ਇਸ ਦੁਨੀਆਂ ਨੂੰ ਛੋੜ ਜਾਣਾ ਸਾਡੇ ਤੇ ਵੀ ਆਖਰੀ ਵੇਲਾ ਆ ਜਾਣਾ ਆਓ ਮੈਂ ਆਖਰੀ ਬਾਤ ਅਰਜ਼ ਕਰਕੇ ਗੁਫ਼ਤਗੂ ਖਤਮ ਕਰਾਂ ਤੂੰ ਤੇ ਮੈਂ ਇਸ ਜਹਾਨੇ ਫਾਨੇ ਨੂੰ ਛੋੜ ਜਾਣਾ ਸਾਡੇ ਤੇ ਵੀ ਆਖਰੀ ਵੇਲਾ ਆ ਜਾਣਾ ਤੂੰ ਤੇ ਮੈਂ ਸੋਚ ਰਿਹਾ ਨਾ ਕਿ ਸਦਾ ਬੈਠਾ ਰਹਿਣਾ ਉਹ ਇੱਕ ਦੀ ਹਜ਼ਰਤ ਮੌਲਾ ਅਲੀ ਰਜ਼ੀਅੱਲਾਹੁ ਤਾਲਾ ਅਨਹੁ ਕਬਰਸਤਾਨ ਦੇ ਵਿੱਚ ਗੁਜ਼ਰ ਹੋਇਆ ਤੇ ਕਬਰਸਤਾਨ ਦੇ ਵਿੱਚ ਜਿਹੜੇ ਤਦਫੀਨ ਸ਼ੁਦਗਾਨ ਨੇ ਉਹਨਾਂ ਦੇ ਨਾਲ ਗੁਫ਼ਤਗੂ ਕਰਕੇ ਕਲਾਮ ਕਰਕੇ ਫਰਮਾਉਂਦੇ ਨੇ ਉਹ ਕਬਰਾਂ ਵਾਲਿਓ
ਅੱਜ ਕੁਝ ਤੁਸੀਂ ਆਪਣਾ ਸਾਨੂੰ ਸੁਣਾਓ ਤੇ ਬਾਕੀ ਦੁਨੀਆ ਦੇ ਹਾਲਾਤ ਮੈਂ ਤੁਹਾਨੂੰ ਦੱਸ ਦਿਆਂ। ਦੂਸਰੀ ਰਵਾਇਤ ਦੇ ਮੁਤਾਬਕ ਫਰਮਾਇਆ ਕਬਰਾਂ ਵਾਲਿਓ ਤੁਸੀਂ ਆਪਣਾ ਕੁਝ ਸਾਨੂੰ ਦੱਸ ਦਿਓ ਜਾਂ ਦੁਨੀਆ ਦੇ ਹਾਲਾਤ ਮੈਂ ਤੁਹਾਨੂੰ ਦੱਸਾਂ। ਉਸ ਵਿੱਚ ਕਬਰ ਦੇ ਵਿੱਚੋਂ ਆਵਾਜ਼ ਆਈ, ਅਲੀ ਦੱਸੋ ਨਾ ਸਾਡੇ ਤੋਂ ਬਾਅਦ ਦੁਨੀਆ ਤੇ ਕੀ ਹੋਇਆ। ਹਜ਼ਰਤ ਅਲੀ ਫਰਮਾਉਣ ਲੱਗੇ, ਤੁਹਾਡੇ ਤੋਂ ਬਾਅਦ ਤੁਹਾਡੀਆਂ ਬੀਵੀਆਂ ਨੇ ਦੂਸਰੀਆਂ ਸ਼ਾਦੀਆਂ ਕਰ ਲਈਆਂ, ਤੁਹਾਡੀਆਂ ਔਲਾਦਾਂ ਦੀਆਂ ਵੀ ਸ਼ਾਦੀਆਂ ਹੋ ਗਈਆਂ। ਉਹ ਜ਼ਮੀਨ ਜਿਹੜੀ ਤੁਸੀਂ ਮਿਹਨਤਾਂ ਦੇ ਨਾਲ ਬਣਾਉਂਦੇ ਰਹੇ, ਉਹਨਾਂ ਤੇ ਗੈਰਾਂ ਤੇ ਕਬਜ਼ੇ ਹੋ ਗਏ। ਉਹ ਜਿਹੜੇ ਘਰ ਬੜੀਆਂ ਮਿਹਨਤਾਂ ਦੇ ਨਾਲ ਬਣਾਏ ਤੇ ਹੋਰ ਲੋਕ ਵਸਦੇ ਨੇ, ਗੁਨਾਹ ਤੁਸੀਂ ਕਰਦੇ ਰਹੇ, ਹਰਾਮ ਕਮਾਉਂਦੇ ਤੁਸੀਂ ਰਹੇ, ਹਿਸਾਬ ਤੁਹਾਨੂੰ ਪਿਆ ਦੇਣਾ ਪੈਂਦਾ, ਲੋਕ ਹੋਰ ਪਏ ਵਸਦੇ। ਅਚਾਨਕ ਮੌਲਾ ਅਲੀ ਫਰਮਾਨ ਲੱਗੇ, ਕਬਰਾਂ ਵਾਲੇ ਜ਼ਰਾ ਤੁਸੀਂ ਦੱਸੋ ਤੁਹਾਡੇ ਤੇ ਕਿਹੜੀ ਗੁਜ਼ਰੀ ਹੈ, ਤੁਸੀਂ ਵੀ ਤੇ ਦੱਸੋ ਤੁਹਾਡੇ ਤੇ ਕਿਹੜੀ ਗੁਜ਼ਰੀ ਹੈ। ਉਸ ਵੇਲੇ ਇੱਕ ਪੁਰਾਣੀ ਕਬਰ ਦੇ ਵਿੱਚੋਂ ਆਵਾਜ਼ ਆਈ, ਉਸ ਕਬਰ ਵਿੱਚੋਂ ਆਵਾਜ਼ ਆ ਰਹੀ, ਮੌਲਾ ਅਲੀ ਆਵਾਜ਼ ਆ ਰਹੀ, ਅਲੀ ਕੀ ਦੱਸੀਏ ਸਾਡੇ ਕਫਨ ਫਟ ਗਏ ਨੀ, ਅਲੀ ਕੀ ਦੱਸੀਏ ਸਾਡੇ ਜੋੜ ਉਖੜ ਗਏ ਨੀ, ਅਲੀ ਕੀ ਦੱਸੀਏ ਸਾਡੀਆਂ ਅੱਖਾਂ ਰੁਖਸਾਰ ਤੇ ਬਹਿ ਗਈਆਂ, ਸਾਡੇ ਜਿਸਮ ਦੇ ਵਾਲ ਛੜ ਗਏ, ਅਲੀ ਕੀ ਦੱਸੀਏ ਸਾਡੀ ਕਬਰ ਅੱਗ ਦੇ ਨਾਲ ਭਰ ਦਿੱਤੀ ਗਈ, ਸਾਡੇ ਉੱਤੇ ਸਭ ਮੁਸਲਤ ਕਰ ਦਿੱਤੇ ਗਏ, ਅਲੀ ਸੁਣ ਲੈ ਦੁਨੀਆ ਦੇ ਉੱਤੇ ਗੁਨਾਹ ਕਰਦੇ ਰਹੇ ਆਂ, ਅੱਜ ਦੁੱਖ ਪਿਆ ਬਰਦਾਸ਼ਤ ਕਰਨਾ ਪੈਂਦਾ, ਦੁਨੀਆ ਉੱਤੇ ਗਲਤੀਆਂ ਕਰਦੇ ਰਹੇ ਆਂ, ਅੱਜ ਅਜ਼ਾਬ ਪਿਆ ਸਹਿਣਾ ਪੈਂਦਾ ਹੈ, ਆਵਾਜ਼ ਆ ਰਹੀ ਮੌਲਾ ਅਲੀ ਅੱਜ ਦੁਨੀਆ ਵਾਲਿਆਂ ਨੂੰ ਕਹਿ ਦੇ, ਦੁਨੀਆ ਵਾਲਿਓ ਲੱਜ਼ਤ ਦੀ ਖਾਤਰ ਕਦੇ ਗੁਨਾਹ ਨਾ ਕਰਿਆ ਜੇ, ਲੱਜ਼ਤ ਖਤਮ ਹੋ ਜਾਂਦੀ ਏ ਗੁਨਾਹ ਬਾਕੀ ਰਹਿ ਜਾਂਦਾ, ਲੱਜ਼ਤ ਦੀ ਖਾਤਰ ਗੁਨਾਹ ਨਾ ਕਰਿਆ ਜੇ, ਲੱਜ਼ਤ ਖਤਮ ਹੋ ਜਾਂਦੀ ਹੈ ਗੁਨਾਹ ਬਾਕੀ ਰਹਿ ਜਾਂਦਾ ਹੈ। ਸਾਹਿਬੋ ਫਸਲਾਂ ਉਗਾਣੀਆਂ ਪੈਂਦੀਆਂ ਨੇ, ਜੜੀ ਬੂਟੀਆਂ ਆਪੇ ਹੀ ਉਗੇ ਆਉਂਦੀਆਂ ਨੇ, ਗੁਨਾਹ ਹੋ ਜਾਂਦੇ ਨੇ, ਨੇਕੀਆਂ ਕਰਨੀਆਂ ਪੈਂਦੀਆਂ ਨੇ, ਨੇਕੀਆਂ ਕਰਨੀਆਂ ਪੈਂਦੀਆਂ ਨੇ। ਤੂੰ ਤੇ ਮੈਂ ਆਪਣੇ ਅਮਾਲ ਬੁਰੇ ਅਮਾਲ ਦੇ ਨਾਲ ਆਪਣੀ ਜ਼ਿੰਦਗੀ ਨੂੰ ਜ਼ਾਇਆ ਨਾ ਕਰੀਏ। ਆਰ ਫਿਕੜੀ ਰਹਿਮਤੁੱਲਾਹ ਤਾਲਾ ਦਾ ਨਕਸ਼ਾ ਕਿਤੇ ਆ ਤੇ ਆਪ ਇਰਸ਼ਾਦ ਫਰਮਾਉਂਦੇ ਨੇ ਕਿ ਚਿੱਟੀ ਚਾਦਰ ਇਹ ਅਮਲਾਂ ਵਾਲੀ ਦਾਗ ਨਾ ਲਾਵੀਂ ਜਣਿਆ, ਹਸ਼ਰ ਦੇ ਸਾੜੇ ਫਿਰ ਨਾ ਆਖੀ, ਹਾਏ ਰੱਬਾ ਇਹ ਕੀ ਬਣਿਆ। ਮਾਸ਼ਾਅੱਲਾ ਹਜ਼ਰਤ।